अस्सलाम वालेकुम जी एंड प्यार भरी सत श्री अकाल आदाब। मैं हाँ तुहाडा अपना होस्ट शाहिद शब्बीर बाबा जी और तुसी देख रहे हो रणजीत निगारा। रणजीत निगारा की टीम तुहाडियां दुआवां अरदासां जिहड़ियां कि 75 साल तो चलिया आ रही हैं कि गुरु प्यारी संगत जी कि सेवा संभाल उन्हां गुरु घरां दी संगत नूं बख्शी जावे जिहड़ी कि संगत तों विछोड़े गए गुरु घर ने। तो संगत तों विछड़े हुए गुरु घर कित्थे ने? नॉर्थ वैसट पंजाब, सेंटर पंजाब, साउथ पंजाब, पाकिस्तान अंदर हैं। तो सो रणजीत निगारा जी है नॉन प्रॉफिट ऑर्गनाइजेशन, उन्होंने फैसला किया कि आप जी सेवा है वो कितों शुरू करनी है, असी सेवा शुरू करनी है पाकिस्तान पंजाब तो। सो पाकिस्तानी पंजाब तो जिस तरह के तुसी देखते हो वीक दे दो तीन साड़ी वीडियोज़ जी के अपडेट असी देने गुरुद्वारा श्री पहली पातशाही चोहा बाबा गुरु नानक साहिब और कुछ कुछ तुहानू असी वीडियोज़ दिखाने जन्म स्थान माता साहिब कौर जी दी और उस तो बाद तुहानू आपां असी तीसरी सेवा दिखाई सी कि जिथे आपां काम कर रहे हाँ गुरद्वारा भाई करम सिंह शहीद ऑन द बैंक ऑफ रिवर जेलम। जेलम रिवर जिहड़ा अगर तुसी लाहौर तो रावलपिंडी नूं आउंदे हो, नॉर्थ नूं आउंदे हो, तो एक वड्डा कह लो कि सेंट्रल पॉइंट जिहड़ा सिटी का वो है जेलम। तो जेलम यह भी है आज़ाद हासिल है कि अलैगजेंडर जड़ा है इसे ही जेलम रिवर क्रॉस करके और उस दौर इस शहर का नाम जड़ा सी उस ब्यूसी फॉलस जो कि उसके घोड़े का नाम सी। ये कोट किया जी मैं सलमान रशीद साहब के अकाउंट तो। तो सो हिस्टोरिकल बैकग्राउंड जी है वह पता होना जरूरी है। जब डिकलाइन होया खालसा राज दा ते उस तो बाद ब्रिटिश अंपायर जिहड़ा है उन्हें अपने कदम अगे वधाए तो नॉर्थ वैसट पंजाब दे विच सब तो एंड ते आके कब्जा किया सी और खालसा राज दे एंड तो बाद लोकां नूं जॉब्स जिहड़ियां ने उन्होंने देखिया कि पंजाबी जिहड़े ने उन्हां कोल स्किल बहुत है, ठीक है जी, मेहनती बहुत ने, जुझारू बहुत ने, लड़ाके बहुत ने, क्यों ना इन्हां नूं यूज़ किया जाए। उन्होंने रिक्रूटमेंट शुरू की। तुसीं अनेकां सिंघां दीआं दास्तानां जिहड़ियां ने पंजाबियां दियां, मुसलमानां दियां, हिंदुआं दियां, सिखां दियां सारियां स्टोरी सुनते रहिंदे हो कि आर्मी में ऐ कारनामा किया, इन्ने मरबे पे, इन्नी जमीन मिली, ये किया वो किया, वह क्यों मिलता सी? वो कोई ना कोई पॉजिटिव एक्टिविटी करते सी। सो सेंटर पॉइंट जिहड़ा उस हैडक्वार्टर का वो बन गया जेहलम। जेहलम तो जिन्नी कश्मीर तो लक्कड़ सी, अनडिवाइडेड कश्मीर सी उस वेले, तो कश्मीर के दो पार्ट नहीं सी, एक पार्ट सीगा। सो तिब्बत तक कह लो तुसी कि इस शहर का जिते असी खलोते हुए हैं बहुत अमल दखल सी और इत्थे दे जिहड़े सिंह सन वो बहुत अमीर सन और उन्हां कोल कह लो सी कि माया चंगी वाली सीगी। क्यों सीगी माया उन्हां कोल? बिकॉज वो वुड का काम करते, लकड़ का काम करते, आरा चराइया का काम करते, इत्थे वुड कारविंग का काम सी, इत्थे चेलियां यानी कि वड्डे वड्डे शतीर जिहड़े सी उन्हां नूं कढ़िया जांदा सी। सो इस जगह के उत्ते फिर एक गुरु घर की भी लोड़ सी और गुरु घर जिहड़ा उसारिया गया वो दो तीन वारी टाइम पीरियड ने, लेकिन वो आपां उन्हूं एक जगह पर नहीं दस सकते क्योंकि सेवावां जिहड़ियां ने तुहानूं पता हमेशा वक्त दे नाल नाल चलदियां रहिंदियां ने और कदे भी एक थां दे उत्ते या एक जगह दे उत्ते सेवा नहीं हुंदी, वो बार बार रिपीट हुंदी रहिंदी अपने टाइम पीरियड। जिदां आपां जिहड़ा कह लो तुसी कि रणजीत निगारा दे अंडर ये टीम हूँ इस वेले इन्हूं प्रिजर्व करन लई जा रही है तो डेफिनेटली तवारीख दे विच इन्हां दा नाम लिखिया जाएगा। रणजीत निगारा दे अंडर इस टीम ने इस गुरु घर नूं रीस्टोर किया। तो साढ़े इंजीनियर साहब जिहड़े ने वह दस्सणगे कि किहड़ा किहड़ा मटीरियल किन्नी किन्नी मात्रा किन्ने किन्ने परसेंट पा के ते आपां जिहड़े देख के आए हाँ और इस तों बाद देखना है वह किहड़ा किहड़ा मटीरियल है, किन्नी किन्नी रेशो है, वह दस्सणगे जी। अस्सलाम वालेकुम जी। वालेकुम सलाम, सत श्री अकाल। मैं तुहाड़ा वीर जुनेद तारड़ सेवाकार इस गुरु घर का अज तुहानू इत्थे जिहड़े सैंपलिंग वर्क हो रहा है जिस तरह कि पहले भी रणजीत नगारा चैनल ते तुसां देखिया उन्हां दे जिहड़े मटीरियल इस्तेमाल हो रहा सैंपलिंग दे विच ओह असी तुहानू दसांगे। जिस तरह कि पहले तुसां देखिया कि इत्थे पहले असी कंकर लाइन का प्लस्टर करने आ ते कंकर लाइन दे प्लस्टर दे विच जिहड़ा ना ओह तुसीं वेख सकते हो कि मेन जदों चीज़ बनदी है ते ओह इस रंग वांगू जिहड़ा ना वो एक फाइनल प्रोडक्ट होंदा। ये मुख्तलिफ किस्म के सोहना कैमिकल इस्तेमाल होंगे ने जिन्हें कि चंद असी इतने सामने तुहानू प्रजेंट करा दे। बाकी ये कि मुख्तलिफ पट्टिया के जो इन चीज़ों की तैयारी होंगी है तो वह तो यह वेख रहे हो कि ये मेन जिहड़ा है ना वो नहरी रोड का चूना तो वाइट जिन्हों फ्रैश लाइम कहें जी चीज़ है इनू पंजाबी सण तो अंग्रेजी जुबान च ज्यूट कहें।
ਇਹਦਾ ਇੱਕ ਤਰ੍ਹਾਂ ਜਿਹੜਾ ਨਾ ਪੀਸ ਕੱਟਣੇ ਅਸੀਂ ਇਸਤੇਮਾਲ ਵਾਸਤੇ, ਇਹ ਇਸ ਮਸਾਲੇ ਦੇ ਅੰਦਰ ਇਸਤੇਮਾਲ ਹੁੰਦੀ ਹੈ ਉਹਨੂੰ ਸਟਰੈਂਥ ਕਰਨ ਦੇ ਵਾਸਤੇ। ਅਤੇ ਦੂਸਰਾ ਜਿਹੜਾ ਮੇਨ ਅਸੀਂ ਫਾਈਨਲ ਗਲੇਜ਼ਡ ਸਰਫੇਸ ਪ੍ਰੋਡਿਊਸ ਕਰਨੇ ਆ ਉਹਦੇ ਉੱਤੇ, ਜਿਹੜਾ ਜਿਹਨੂੰ ਪੱਕਾ ਕਲੀ ਕਿਹਾ ਜਾਂਦਾ ਜਿਸ ਪਲਸਤਰ ਨੂੰ, ਉਸ ਦੇ ਵਿੱਚ ਜਿਹੜਾ ਨਾ ਇਹ ਫਰੈਸ਼ ਲਾਈਮ ਦੀ ਕਰੀਮ ਬਣਾਈ ਜਾਂਦੀ ਹੈ। ਇੱਕ ਵੱਡੇ ਟੈਂਕ ਦੇ ਵਿੱਚ ਲਾਈਮ ਨੂੰ ਅਸੀਂ ਭਿਗੋ ਦਿੰਦੇ ਹਾਂ, ਜਿਹਦੇ ਕਿ ਵਿੱਚ ਉਹਦੀ ਮੁਖਤਲਿਫ ਕਿਸਮ ਦੇ ਰਿਐਕਸ਼ਨਸ ਹੁੰਦੇ ਨੇ, ਉਹ 5-6 ਦਿਨ ਲੈਂਦਾ। ਵਕਤ ਦੇ ਨਾਲ ਨਾਲ ਉਹਦੇ 'ਚੋਂ ਜਿਹੜੀ ਚੂਨੇ ਦੀ ਗਰਮੀ ਉਹ ਨਿਕਲ ਜਾਂਦੀ ਹੈ, ਤੋ ਇੱਕ ਪੇਸਟ ਤਿਆਰ ਹੋ ਜਾਂਦੀ। ਫਿਰ ਉਸ ਪੇਸਟ ਨੂੰ ਅਸੀਂ ਛਾਣਨੇ ਹਾਂ, ਅਤੇ ਛਾਣ ਕੇ ਇਹ ਚੀਜ਼ ਸਾਡੇ ਸਾਹਮਣੇ ਤੁਸੀਂ ਕਹਿ ਸਕਦੇ ਹੋ ਕਿ ਇਹ ਬਿਲਕੁਲ, ਤੁਸੀਂ ਅਗਰ ਇਸ ਵਿੱਚ ਚੈੱਕ ਕਰੋ ਤਾਂ ਜਿਸ ਤਰ੍ਹਾਂ ਫਾਈਨ ਕਰੀਮ ਦੀ ਲੁੱਕ ਦਿੰਦੀ। ਇਹਦੇ ਨਾਲ ਫਿਰ ਅਸੀਂ ਮਾਰਬਲ ਪਾਊਡਰ ਦਾ ਇਸਤੇਮਾਲ ਕਰਨੇ ਹਾਂ। ਇਹ ਤੁਸੀਂ ਦੇਖ ਸਕਦੇ ਹੋ, ਇਹ ਮਾਰਬਲ ਪਾਊਡਰ ਜਿਹੜਾ ਉਹਨੂੰ ਹੋਰ ਮਜ਼ੀਦ ਫਿਨਿਸ਼ ਕਰ ਦਿੰਦਾ, ਗਲੇਜ਼ ਕਰ ਦਿੰਦਾ। ਇਹਦੇ ਨਾਲ ਜਿਵੇਂ ਅਸੀਂ ਕਹਿੰਦੇ ਹਾਂ ਕਿ ਆਟੇ 'ਚ ਨਮਕ ਬਰਾਬਰ, ਅਸੀਂ ਜ਼ਿੰਕ ਦਾ ਇਸਤੇਮਾਲ ਵੀ ਕਰਨੇ ਹਾਂ। ਅਤੇ ਇਸ ਤਰੀਕੇ ਨਾਲ ਇਹ ਚੀਜ਼ਾਂ ਇੱਥੇ ਕਾਰੀਗਰ ਬੜਾ ਸਮਾਂ ਲਾ ਕੇ, ਬੜਾ ਵੇਲਾ ਲਾ ਕੇ ਤਿਆਰ ਕਰਦੇ ਨੇ, ਅਤੇ ਫਿਰ ਇਹ ਚੀਜ਼ ਜਿਹੜੀ ਨਾ ਫਾਈਨਲ ਪ੍ਰੋਡਕਟ ਵਾਸਤੇ ਇਸਤੇਮਾਲ ਹੁੰਦੀ। ਅੱਛਾ, ਇਹਦੇ ਵਿੱਚ ਲੂਣ ਵੀ ਪਾਇਆ ਜਾਂਦਾ ਹੈ ਕਿਤੇ ਕਿਤੇ, ਗੋਂਦ ਕਤੀਰਾ ਜਿਹੜੀ ਹੈ, ਜਾਂ ਕਹਿ ਲਓ ਤੁਸੀਂ ਕਿ ਕਿੱਕਰ ਦੀ ਜਿਹੜੀ ਹੈ ਗੋਂਦ ਹੈ ਉਹ ਵੀ ਯੂਜ਼ ਹੁੰਦੀ ਹੈ, ਅਤੇ ਕੀ ਉਹਦਾ ਕੀ ਮਕਸਦ ਹੁੰਦਾ? ਦਾਲ ਮਾਸ਼, ਇਹ ਖਾਣ ਵਾਲੀਆਂ ਚੀਜ਼ਾਂ ਵੀ ਬਿਲਡਿੰਗ ਮਟੀਰੀਅਲ ਦੇ ਵਿੱਚ ਖਾਣ ਨੂੰ ਨਹੀਂ ਲੱਭਦੀਆਂ? ਉਹ ਬਾਬਾ ਜੀ ਬਿਲਕੁਲ ਇੱਦਾਂ ਹੀ ਹੈ ਕਿ ਇਹ, ਕਿਉਂਕਿ ਬਿਲਡਿੰਗਾਂ ਬਹੁਤ ਜ਼ਿਆਦਾ ਪੁਰਾਣੀਆਂ ਨੇ, ਕੋਈ ਬਿਲਡਿੰਗ 100 ਸਾਲ ਪੁਰਾਣੀ, ਕੋਈ 150 ਸਾਲ ਪੁਰਾਣੀ, ਅਤੇ ਹਰ ਚੀਜ਼ ਜਿਹੜੀ ਹੈ, ਹਰ ਇੱਟ ਜਿਹੜੀ ਹੈ, ਹਰ ਦੀਵਾਰ ਜਿਹੜੀ ਹੈ, ਉਹ ਇੱਕ ਆਪਣੀ ਨੋਈਅਤ ਦੀ ਜਿਹੜੀ ਹੈ ਨਾ ਮਹਾਨ ਕਲਾ ਹੁੰਦੀ ਹੈ। ਅਤੇ ਉਹਦੇ ਵਾਸਤੇ ਸਾਨੂੰ ਐਜ਼ ਪਰ ਜਿਹੜਾ ਨਾ ਉਸ ਸਿਚੁਏਸ਼ਨ ਜਿਹਨੂੰ ਕਹਿ ਲਓ, ਜਿਹੜਾ ਉਹ ਜਗ੍ਹਾ ਹੁੰਦੀ ਹੈ, ਉਸ ਨੂੰ ਥਾਂ ਨੂੰ ਅਸੀਂ ਪਰਖ ਕੇ ਸਾਡੇ ਕਾਰੀਗਰ ਮਸਾਲਾ ਤਿਆਰ ਕਰਦੇ ਨੇ, ਤੋ ਮੁਖਤਲਿਫ ਹਿਸਾਬ ਦੇ ਨਾਲ ਕਿਤੇ ਗੂੰਦ ਕਤੀਰਾ, ਕਿਤੇ ਗੋੜ, ਕਿਤੇ ਲੂਣ, ਕਿਤੇ ਸ਼ੱਕਰ, ਉਹਦਾ ਇਸਤੇਮਾਲ ਕੀਤਾ ਜਾਂਦਾ ਕਿ ਉਹ ਮਸਾਲਾ ਜਿਹੜਾ ਅਸੀਂ ਬਣਾਉਂਦੇ ਹਾਂ ਉਹ ਉਹਨਾਂ ਪੁਰਾਣੀਆਂ ਦੀਵਾਰਾਂ 'ਤੇ, ਉਹਨਾਂ 100 ਸਾਲ ਪੁਰਾਣੀਆਂ ਦੀਵਾਰਾਂ 'ਤੇ ਅੱਛੇ ਤਰੀਕੇ ਨਾਲ ਬਹਿ ਜਾਵੇ। ਆਓ ਸਾਨੂੰ ਦਿਖਾਓ ਨਾ ਤੁਸੀਂ। ਜਿਸ ਤਰ੍ਹਾਂ ਅਸੀਂ ਵੇਖਿਆ ਕਿ ਬਾਹਰ ਸਾਡਾ ਮਟੀਰੀਅਲ ਤਿਆਰ ਹੋ ਰਿਹਾ, ਇਸ ਤਰ੍ਹਾਂ ਕੁਝ ਅਸੀਂ ਹੁਣ ਸਟੈਪਸ ਦੱਸਾਂਗੇ ਕਿ ਉਹਦੀ ਪ੍ਰੋਸੈਸ ਦਾ, ਕਿ ਉਹ ਕਿਸ ਤਰ੍ਹਾਂ ਸਾਡਾ ਪਲਸਟਰ ਵਰਕ ਜਿਹੜਾ ਸਟੈਪਸ ਦੇ ਵਿੱਚ ਹੁੰਦਾ। ਇਸ ਬਿਲਡਿੰਗ ਦੀ ਪੁਰਾਣੀ ਹਾਲਤ ਜਿਹੜੀ ਸੀ ਉਹ ਸੇਮ ਦੀ ਵਜ੍ਹਾ ਤੋਂ ਕਾਫੀ ਜ਼ਿਆਦਾ ਖਰਾਬ ਹੋ ਚੁੱਕੀ ਸੀ, ਜਿਹਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਕਿ ਅਸੀਂ ਪੁਰਾਣੀਆਂ ਦੀਵਾਰਾਂ ਜਿਹੜੀਆਂ ਨੇ ਉਹਨਾਂ ਨੂੰ ਥਰੂ ਆਊਟ ਦਾ ਹਾਲ ਜਿਹੜਾ ਉਹ ਛਿੱਲ ਦਿੱਤਾ। ਉਹ ਛਿੱਲ ਕੇ ਥੱਲੋਂ ਇੱਟ ਕੱਢ ਕੇ ਉਹਦੀ ਸਫਾਈ ਕਰਨੇ ਆ ਅਸੀਂ ਮੁਖਤਲਿਫ ਗ੍ਰੈਂਡਰਾਂ ਦੇ ਨਾਲ, ਮੁਖਤਲਿਫ ਜਿਹੜੇ ਤਾਰਾਂ ਵਾਲੇ ਬੁਰਸ਼ ਹੁੰਦੇ ਨੇ, ਤਾਂ ਕਿ ਕੋਈ ਵੀ ਜਿਹੜਾ ਨਾ ਉਹਦੇ ਪਾਰਟਸ ਪੁਰਾਣੇ ਪਲਸਤਰ ਦੇ ਉਹ ਜਿਹੜਾ ਉਹ ਦੀਵਾਰਾਂ ਦੇ ਉੱਤੇ ਨਾ ਰਹਿ ਜਾਣ। ਇਸ ਵਕਤ ਇਸ ਦੀਵਾਰ ਦੀ ਛਿਲਾਈ ਜਿਹੜੀ ਉਹ ਅੰਡਰ ਪ੍ਰੋਸੈਸ ਹੈ। ਛਿਲਾਈ ਤੋਂ ਬਾਅਦ ਸਾਡਾ ਜਿਹੜਾ ਪ੍ਰੋਸੈਸ ਆਉਂਦਾ ਉਹ ਆਉਂਦਾ ਕੰਕਰ ਲਾਈਮ ਪਲਸਟਰ ਦਾ। ਇਹ ਚੀਜ਼ ਤੁਸੀਂ ਦੇਖ ਸਕਦੇ ਹੋ ਕਿ ਇਹ ਕੰਕਰ ਲਾਈਮ ਦਾ ਪਲਸਤਰ ਹੋਇਆ ਇਸ ਦੀਵਾਰ 'ਤੇ। ਇਹਦੇ ਉੱਤੇ ਜਿਹੜਾ ਇਹ 2 ਤੋਂ 3 ਜਿਹੜੀਆਂ ਨੇ ਮੁਖਤਲਿਫ ਲੇਅਰਾਂ ਦੇ ਵਿੱਚ ਇਹ ਕਾਰੀਗਰ ਜਿਹੜੇ ਨੇ ਇਸ ਚੀਜ਼ ਨੂੰ ਪ੍ਰੋਡਿਊਸ ਕਰਦੇ ਨੇ। ਇਹ ਦੇਖ ਰਹੇ ਹੋ ਤੁਸੀਂ ਇਹਨਾਂ ਦੀਵਾਰਾਂ 'ਤੇ ਕਿ ਇੱਕ ਰਫਨੈਸ ਦਾ ਐਲੀਮੈਂਟ ਹੈ। ਉਹ ਰਫਨੈਸ ਦਾ ਐਲੀਮੈਂਟ, ਜਾਂ ਜਿਹਨੂੰ ਤੁਸੀਂ ਕਹਿ ਸਕਦੇ ਹੋ ਨਾ ਕਿ ਖਿਗਰ ਵਾਂਗੂ, ਉਹ ਇਸ ਵਜ੍ਹਾ ਤੋਂ ਹੈ ਕਿਉਂਕਿ ਇਹਦੇ ਉੱਤੇ ਜਿਹੜਾ ਸਾਡਾ ਗਲੇਜ਼ ਪਲਸਤਰ ਹੈ, ਜਿਹੜਾ ਪੱਕਾ ਕਲੀ ਜਿਹਨੂੰ ਕਹਿੰਦੇ ਨੇ, ਉਹ ਬੜਾ ਸਮੂਥ ਹੁੰਦਾ। ਉਹਦੀ ਅਤੇ ਇਹਦੀ ਬਾਉਂਡਿੰਗ ਬਣਾਉਣ ਵਾਸਤੇ ਅਸੀਂ ਇਹਨੂੰ ਰਫ ਸਰਫੇਸ ਰੱਖੀ ਜਾਂਦੀ ਹੈ, ਤਾਂ ਕਿ ਇਹਦੇ ਜਿਹੜੇ ਮਸਾਮ ਨੇ, ਇਹਦੇ ਜਿਹੜੇ ਤੁਸੀਂ ਕਹਿ ਲਓ ਕਿ ਛੋਟੇ ਛੋਟੇ ਤੁਹਾਨੂੰ ਹਲਕੇ ਹਲਕੇ ਜਿਹੜੀ ਨਾ ਰਫਨੈਸ ਗਰੂਵਸ ਨਜ਼ਰ ਆ ਰਹੇ ਹੋਣ ਦੇ, ਇਹਨਾਂ ਦੇ ਵਿੱਚ ਜਦੋਂ ਉਹ ਕਰੀਮ ਜਾਏਗੀ ਚੂਨੇ ਦੀ, ਤਾਂ ਇੱਕ ਬੜਾ ਅੱਛਾ ਬੌਂਡ ਬਣਾਏਗੀ ਜਿਹਦੀ ਲਾਈਫ ਜਿਹੜੀ ਹੈ ਉਹ ਕਾਫੀ ਜ਼ਿਆਦਾ ਹੋਏ। ਉਹਨੂੰ ਇਸ ਵਾਸਤੇ ਅਸੀਂ ਛੱਡ ਦਿੱਤਾ ਕਿਉਂਕਿ ਅਸੀਂ ਉਹ ਓਰਿਜਿਨਲ ਬਿਊਟੀ ਜਿਹੜੀ ਹੈ ਰਵੇ, ਉਹ ਕਿਉਂਕਿ ਇਹ ਕੁਝ ਤਾਂ ਐਲੀਮੈਂਟਸ ਨੇ, ਕੁਝ ਲੈਂਗੁਏਜ ਲਿਖੀ ਗਈ ਹੈ ਗੁਰਮੁਖੀ, ਤੁਸੀਂ ਇਹ ਕਹਿ ਸਕਦੇ ਹੋ ਕਿ ਸਟੱਕੋ ਵਰਕ ਦੇ ਵਿੱਚ ਇਹਨੂੰ ਹੁਣ ਅਸੀਂ ਟਰੇਸ ਕਰਾਂਗੇ ਟਰੇਸਿੰਗ ਪੇਪਰ ਦੇ ਨਾਲ, ਅਤੇ ਇਹ ਬਾਕਾਇਦਾ ਇਹਨੂੰ ਪ੍ਰਿਜ਼ਰਵ ਕਰਾਂਗੇ, ਕਿਉਂਕਿ ਆਉਣ ਵਾਲੇ ਵੇਲੇ ਦੇ ਵਿੱਚ ਕੋਈ ਵੀ ਸਾਡਾ ਵੀਰ, ਕੋਈ ਵੀ ਸਾਡਾ ਭਰਾ ਅਗਰ ਸਾਨੂੰ ਕਹੇਗਾ ਕਿ ਜੀ ਪੁਰਾਣਾ ਇੱਥੇ ਕੀ ਮੌਜੂਦ ਸੀ, ਅਤੇ ਅਸੀਂ ਉਹਨੂੰ ਉਹ ਟਰੇਸੀ ਵਰਕ ਅਤੇ ਪਿਕਚਰਸ ਦੇ ਨਾਲ ਜਿਹੜਾ ਉਹ ਦਿਖਾ ਸਕਦੇ ਹਾਂ ਕਿ ਉਹੀ ਚੀਜ਼ ਪਹਿਲਾਂ ਬਣੀ ਸੀ ਵੀਰ ਜੀ, ਅਤੇ ਅਸੀਂ ਉਹੀ ਚੀਜ਼ ਉਸੇ ਤਰ੍ਹਾਂ ਸੇਮ ਬਣਾ ਦਿੱਤੀ ਕਾਚੂਨਾਗਿਰੀ ਦੇ ਵਿੱਚ। ਇਹ ਸਾਰੀ ਨੀਚੇ ਸਾਰੀ ਇੰਗਲੈਂਡ ਦੀ ਟਾਇਲ ਲੱਗੀ ਹੋਈ ਸੀ। ਹੁਣ ਇਹਦੇ 'ਚ ਇਹਦੇ ਬਾਰੇ 'ਚ ਅਸੀਂ ਡਿਸੀਜਨ ਕਰਨਾ ਹੈ ਕਿ ਟਾਇਲ ਜਿਹੜੀ ਹੈ ਥੱਲਿਓਂ ਟਾਇਲ ਹੀ ਕਰਨੀ ਹੈ ਕਿ ਕੋਈ ਹੋਰ ਮਟੀਰੀਅਲ ਇੱਥੇ ਅਪਲਾਈ ਕਰਨਾ ਹੈ। ਵੈਸੇ ਤਾਂ ਬਿਲਕੁਲ ਇਹ ਬੜੀ ਪੁਰਾਣੀ ਪੁਰਾਤਨ ਇਹ ਲੱਗੀ ਇਹ ਟਾਇਲ ਇੰਗ, ਔਰ ਇਹਦੇ ਪਿੱਛੇ ਲਿਖਿਆ ਹੋਇਆ ਵੀ ਹੈ HR ਜੌਨਸਨ ਲਿਮਿਟਿਡ ਇੰਗਲੈਂਡ।
ਬਿਲਕੁਲ ਇਹ ਥੋੜ੍ਹੇ ਜਿਹੇ ਪੀਸ ਜਿਹੜੇ ਅਸੀਂ ਇੱਥੋਂ ਲਏ ਨੇ ਉਹ ਸਾਡੇ ਕੋਲ ਪਏ ਨੇ ਐਚ ਆਰ ਜੌਨਸਨ ਲਿਮਿਟਡ ਇੰਗਲੈਂਡ ਇਹ ਇੰਗਲੈਂਡ ਚਾਹੀਏ ਤਾਂ ਆਪਾਂ ਇਸੇ ਕੰਪਨੀ ਕੋਲੋਂ ਪੁਰਾਤਨ ਹੋ ਸਕਦਾ ਉਹਨਾਂ ਕੋਲ ਪੁਰਾਣੇ ਪਏ ਹੋਣ ਹੁਣ ਪਤਾ ਨਹੀਂ ਇਹ ਕੰਪਨੀ ਜੇ ਐਗਜ਼ਿਸਟਿੰਗ ਵੀ ਹੈ ਕਿ ਨਹੀਂ ਇਹ ਇਹਦੇ 'ਚ ਕਨਫਰਮ ਕਰਨਾ ਪਏਗਾ ਸਾਨੂੰ ਠੀਕ ਹੈ ਜੀ ਇਹ ਉੱਤੇ ਦਿਖਾਓ ਜ਼ਰਾ ਉੱਤੇ ਨਹੀਂ ਸਰ ਇਹ ਉਹੀ ਪੁਰਾਣੇ ਉਹੀ ਪੁਰਾਣੀ ਜਿਹੜਾ ਹੈ ਨਾ ਵੁੱਡ ਕਰ ਵੁੱਡ ਦਾ ਕੰਮ ਹੋਇਆ ਹੈ ਉਹਦੇ ਉੱਤੇ ਲੋਹੇ ਦੀ ਜਾਲੀ ਹੈ ਜੀ ਇਹ ਪਾਰਟ ਵੀ ਅਸੀਂ ਸਿਲੈਕਟ ਕੀਤਾ ਸੀ ਫੋਰ ਸੈਂਪਲਿੰਗ ਪਰਪਸ ਕਿ ਅਸੀਂ ਦਿਖਾ ਸਕੀਏ ਕਿ ਅਸੀਂ ਕਿਸ ਤਰ੍ਹਾਂ ਇਸ ਪਾਰਟ ਨੂੰ ਸਾਫ਼ ਕਰ ਸਕਦੇ ਹਾਂ ਅਤੇ ਸਫਾਈ ਦਾ ਪ੍ਰੋਸੈਸ ਜਿਹੜਾ ਹੈ ਅਸੀਂ ਡਿਟੇਲ 'ਚ ਦੱਸ ਸਕਦੇ ਹਾਂ ਇਹ ਹੁਣ ਉਸੀ ਤਰ੍ਹਾਂ ਜਿਸ ਤਰ੍ਹਾਂ ਅਸੀਂ ਦਰਵਾਜ਼ੇ ਪਾਲਿਸ਼ ਕਰ ਰਹੇ ਹਾਂ ਉਸੀ ਤਰ੍ਹਾਂ ਇਹ ਵੀ ਪੋਲਿਸ਼ ਹੋਏਗੀ ਠੀਕ ਹੋ ਗਿਆ ਜੀ ਜੀ ਗੁਰਪਿਆਰੀ ਸੰਗਤ ਜੀ ਤੁਸੀਂ ਅੱਜ ਦੇਖਿਆ ਕਿ ਜਿਸ ਤਰ੍ਹਾਂ ਕਿ ਸਾਡੀ ਕਹਿ ਲਓ ਤੁਸੀਂ ਸਕਿੱਪ ਫੋਲਡਿੰਗ ਲੱਗੀ ਹੋਈ ਹੈ ਔਰ ਜਗ੍ਹਾ ਜਗ੍ਹਾ ਤੋਂ ਸਿਲਾਈਆਂ ਚੱਲ ਰਹੀਆਂ ਹਨ ਗੁਰੂ ਘਰ ਦੇ ਸੇਵਾ ਦੇ ਜਿਹੜੇ ਸੈਂਪਲਸ ਨੇ ਉਹ ਲੱਗ ਚੁੱਕੇ ਨੇ ਔਰ ਵੱਡੇ ਚੰਗੇ ਵੱਡੇ ਪੱਧਰ 'ਤੇ ਸੈਂਪਲ ਲੱਗੇ ਨੇ ਦੂਸਰਾ ਅਸੀਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦੇ ਚੱਲੀਏ ਕਿ ਸਾਡੀ ਟੀਮ ਨੇ ਇੱਕ ਬਹੁਤ ਪਿਆਰਾ ਕੰਮ ਕੀਤਾ ਕਿ ਜਿੱਥੇ ਕਦੀ ਗੁਰੂ ਮਹਾਰਾਜ ਦੀ ਭੀੜ ਹੁੰਦੀ ਸੀ ਉਸ ਜਗ੍ਹਾ ਦੇ ਉੱਤੇ ਸ਼ਸਤਰ ਜਿਹੜੇ ਨੇ ਉਹ ਲਿਆ ਕੇ ਰੱਖ ਦਿੱਤੇ ਗਏ ਨੇ ਗੁਰੂ ਮਹਾਰਾਜ ਦੀ ਜਿੱਥੇ ਤੁਸੀਂ ਕਹਿ ਲਵੋ ਗੁਰੂ ਗ੍ਰੰਥ ਸਾਹਿਬ ਹੁੰਦਾ ਸੀ ਉਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਵਾਈਟ ਕੋਟਨ ਦੇ ਕੱਪੜੇ ਦੇ ਉੱਤੇ ਕਹਿ ਲਵੋ ਤੁਸੀਂ ਕਿ ਇੱਕ ਸ਼ਸਤਰ ਜਿਹੜਾ ਜੋ ਕਿ ਇੱਕ ਰਹਿਤ ਮਰਿਆਦਾ ਹੈ ਗੁਰੂ ਘਰ ਦੀ ਉਹਨੂੰ ਕਰਕੇ ਅਤੇ ਫਿਰ ਕੰਮ ਸ਼ੁਰੂ ਕੀਤਾ ਗਿਆ ਜੋ ਕਿ ਬਹੁਤ ਵਧੀਆ ਲੱਗ ਰਿਹਾ ਮੈਨੂੰ ਦੇਖ ਕੇ ਕਿ ਜਿਹੜੀ ਟੀਮ ਹੈ ਸਾਡੀ ਉਹ ਕਾਫੀ ਕੀਨ ਹੈ ਇਸ ਚੀਜ਼ ਨੂੰ ਔਰ ਇਹਨਾਂ ਨੇ ਕਾਫੀ ਸਿੱਖ ਸਟੱਡੀਜ਼ ਮੇਰਾ ਖਿਆਲ ਕੀਤੀਆਂ ਨੇ ਜਿਹੜੀ ਵਜ੍ਹਾ ਨਾਲ ਕੀ ਮੈਨੂੰ ਤੁਸੀਂ ਤਾਰੜ ਸਾਹਿਬ ਕੋਈ ਦੱਸੋਗੇ ਇਹ ਇੰਨਾ ਤੁਸੀਂ ਆਲਰੇਡੀ ਸਾਰਾ ਸਟੱਡੀ ਕੀਤਾ ਹੋਇਆ ਸੀ ਇਹ ਕਿਸ ਤਰ੍ਹਾਂ ਤੁਹਾਨੂੰ ਇਹ ਸਾਰਾ ਕੁਛ ਨੌਲੇਜ ਮਿਲਿਆ ਜਿਹੜੀਆਂ ਚੀਜ਼ਾਂ ਨੇ ਤੁਸੀਂ ਕਿਹੜੇ ਕੋਈ ਬਲੌਗ ਕਿਸੇ ਦੇ ਦੇਖੇ ਨੇ ਕੋਈ ਵੀਡੀਓਜ਼ ਦੇਖੀਆਂ ਨੇ ਜਾਂ ਕਿਸ ਤਰੀਕੇ ਨਾਲ ਸਾਰਾ ਕੁਛ ਤੁਹਾਨੂੰ ਪਤਾ ਲੱਗਾ ਮੈਂ ਇਸ ਚੀਜ਼ ਦੇ ਵਿੱਚ ਤਾਂ ਸਭ ਤੋਂ ਪਹਿਲੋਂ ਰਣਜੀਤ ਨਗਾਰਾ ਦਾ ਬੜਾ ਸ਼ੁਕਰਗੁਜ਼ਾਰ ਹਾਂ ਅਤੇ ਨਾਲੇ ਨਾਲ ਬਾਬਾ ਜੀ ਤੁਹਾਡਾ ਵੀ ਬੜਾ ਸ਼ੁਕਰਗੁਜ਼ਾਰ ਹਾਂ ਕਿ ਡਿਫਰੈਂਟ ਰਣਜੀਤ ਨਗਾਰਾ ਦੇ ਵਲੋਗ 'ਤੇ ਰਣਜੀਤ ਨਗਾਰਾ ਦੇ ਯੂਟਿਊਬ ਚੈਨਲ 'ਤੇ ਜਿਹੜੇ ਪਹਿਲੇ ਗੁਰੂ ਘਰ ਉਹਨਾਂ ਇਸ ਤੋਂ ਪਹਿਲੇ ਸੇਵਾ ਹੋ ਰਹੀ ਹੈ ਉਹਨਾਂ ਦੇ ਉੱਤੇ ਜਿਹੜੇ ਵਲੋਗਸ ਵੇਖੇ ਨੇ ਅਤੇ ਤੁਹਾਡੇ ਯੂਟਿਊਬ ਚੈਨਲ 'ਤੇ ਜਿਹੜੇ ਵਲੋਗ ਵੇਖੇ ਨੇ ਉਹਦੇ 'ਤੇ ਇਹਦੇ 'ਚ ਆਲਮੋਸਟ ਸਾਰੀਆਂ ਚੀਜ਼ਾਂ ਹੀ ਜਿਹੜੀਆਂ ਨੇ ਉਹ ਕਵਰ ਅਪ ਹੁੰਦੀਆਂ ਸਨ ਉਹਨਾਂ ਦੇ ਨਾਲ ਸਾਨੂੰ ਕਾਫੀ ਜ਼ਿਆਦਾ ਮਦਦ ਮਿਲੀ ਸਾਡਾ ਕੰਮ ਸੌਖਾ ਹੋ ਗਿਆ ਕਿ ਸਾਨੂੰ ਕੁਝ ਮਦਦ ਉੱਥੋਂ ਮਿਲੀ ਫਿਰ ਅੱਜ ਕੱਲ੍ਹ ਇੰਟਰਨੈਟ ਦਾ ਚੂੰਕਿ ਦੌਰ ਹੈ ਅਤੇ ਕਾਫੀ ਜ਼ਿਆਦਾ ਚੀਜ਼ਾਂ ਜਿਹੜੀਆਂ ਨੇ ਰਿਸਰਚ ਪੇਪਰਸ ਮੁਖਤਲਿਫ ਰੀਜਨਸ ਦੇ ਵਿੱਚ ਕੁਛ ਲੋਕਾਂ ਨੇ USA ਦੇ ਵਿੱਚ ਬਹਿ ਕੇ ਸ਼ਾਇਆ ਕੀਤੇ ਕੁਛ ਲੋਕਾਂ ਨੇ ਇੰਡੀਆ ਦੇ ਵਿੱਚ ਬਹਿ ਕੇ ਸ਼ਾਇਆ ਕੀਤੇ ਕੁਝ ਸਾਡੇ ਈਸਟ ਪੰਜਾਬ ਦੇ ਵੀਰਾਂ ਨੇ ਸ਼ਾਇਆ ਕੀਤੇ ਉਹਨਾਂ ਦੀ ਮਦਦ ਦੇ ਨਾਲ ਇਹ ਸਮਝੋ ਕਿ ਇਕੱਠ ਹੋਇਆ ਨੌਲੇਜ ਦਾ ਅਤੇ ਅਸੀਂ ਜਿਹੜੇ ਹਾਂ ਇਸ ਚੀਜ਼ ਦੇ ਤਾਲਬ ਇਲਮ ਹੁਣ ਬਣੇ ਹਾਂ ਅਤੇ ਅਸੀਂ ਜਿਹੜਾ ਹੈ ਉਹ ਥੋੜ੍ਹਾ ਬਹੁਤ ਇਸ ਚੀਜ਼ ਨੂੰ ਇੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿਸ ਤਰ੍ਹਾਂ ਤੁਹਾਨੂੰ ਲੋਕ ਇੱਦਾਂ ਲੱਗੀ ਹੈ ਕਿ ਇੱਕ ਤੁਸੀਂ ਕੰਮ ਜਿਹੜਾ ਸ਼ੁਰੂ ਕੀਤਾ ਗੁਰੂ ਘਰ ਦਾ ਆਖਿਰ ਕਈ ਲੋਕਾਂ ਦਾ ਮਿਸ਼ਨ ਹੁੰਦਾ ਜਿਸ ਤਰ੍ਹਾਂ ਕਿ ਮੈਂ ਜਦੋਂ ਮਾਸਟਰ ਹਿਸਟਰੀ ਕੀਤਾ ਤਾਂ ਮੈਂ ਉਸ ਤੋਂ ਪਹਿਲੇ ਹੀ 5 ਸਾਲ ਜਿਹੜੀ ਸੀ ਮੈਂ ਉਹ ਰਿਸਰਚ ਸ਼ੁਰੂ ਕਰ ਦਿੱਤੀ ਸੀ ਪੰਜਾਬੀ ਕਲਚਰ ਐਂਡ ਹੈਰੀਟੇਜ ਦੇ ਉੱਤੇ ਅਤੇ ਮੈਂ ਟੁਰਦਾ ਟੁਰਦਾ ਜਦੋਂ ਮੈਂ ਸਿੱਖ ਪੀਰੀਅਡ 'ਤੇ ਪਹੁੰਚਿਆ ਸੀ ਤਾਂ ਮੈਨੂੰ ਬੜਾ ਮਜ਼ਾ ਆਇਆ ਉਹਦੇ 'ਤੇ ਕੰਮ ਕਰਨ ਦਾ ਕਿਉਂਕਿ ਕਿ ਮੈਨੂੰ ਇੰਝ ਲੱਗ ਰਿਹਾ ਸੀ ਜਿੱਦਾਂ ਕਿ ਮੇਰਾ ਕੁਛ ਆਪਣਾ ਗੁਆਚਿਆ ਹੋਇਆ ਮੈਨੂੰ ਲੱਭਾ ਅਤੇ ਤੁਹਾਨੂੰ ਵੀ ਕੋਈ ਚੀਜ਼ ਇੱਦਾਂ ਦੀ ਫੀਲਿੰਗ ਆਉਂਦੀ ਸੀ ਇਹ ਪੰਜਾਬੀ ਕਲਚਰ ਐਂਡ ਹੈਰੀਟੇਜ ਜਾਂ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਜੀ ਬਿਲਕੁਲ ਅਸੀਂ ਮੈਂ ਅਤੇ ਮੇਰਾ ਵੀਰ ਤਲਾ ਜਿਹੜੇ ਹਾਂ ਕਿਉਂਕਿ ਅਸੀਂ ਇਹ ਪੰਜਾਬ ਤੋਂ ਇਸ ਤੋਂ ਤਾਲੁਕ ਰੱਖਦੇ ਹਾਂ ਇਸ 5 ਦਰਿਆਵਾਂ ਦੀ ਧਰਤੀ ਤੋਂ ਅਤੇ ਅਸੀਂ ਸ਼ੁਰੂ ਤੋਂ ਹੀ ਬਚਪਨ ਤੋਂ ਹੀ ਜਿਹੜਾ ਨਾ ਉਹ ਇਸ ਚੀਜ਼ ਦੇ ਬਾਰੇ ਪੰਜਾਬ ਦੇ ਬਾਰੇ ਜਿਹੜਾ ਪੰਜਾਬ ਦਾ ਰਿਚ ਕਲਚਰ ਹੈ ਉਹਦੇ ਬਾਰੇ ਆਪਣੇ ਵੱਡਿਆਂ ਕੋਲੋਂ ਆਪਣੇ ਫਾਦਰਸ ਕੋਲੋਂ ਆਪਣੇ ਫੋਰ ਫਾਦਰਸ ਕੋਲੋਂ ਚੀਜ਼ ਸੁਣਦੇ ਸੀ ਤਾਂ ਉਹ ਕਹਿੰਦੇ ਨੇ ਕਿ ਜਿਹੜਾ ਪਿਆਸਾ ਹੁੰਦਾ ਉਹ ਰੱਬ ਵੱਲੋਂ ਕਰਮ ਹੁੰਦਾ ਹੈ ਅਤੇ ਪਹੁੰਚ ਹੀ ਜਾਂਦਾ ਹੈ ਕੂਏ ਦੇ ਕੋਲ ਅਤੇ ਮੈਂ ਸਮਝਣਾ ਕਿ ਅਸੀਂ ਇੱਕ ਪਿਆਸੇ ਸੀ ਅਤੇ ਰਣਜੀਤ ਨਗਾਰਾ ਜੀ ਨੂੰ ਲੀਡ ਕਰ ਰਹੇ ਸਾਡੇ ਸਾਥ ਪ੍ਰੀਤ ਸਿੰਘ ਸਾਹਿਬ ਉਹ ਇੱਕ ਕੂਆਂ ਨੇ ਅਤੇ ਰੱਬ ਦੇ ਵੱਲੋਂ ਇਹ ਮੇਲ ਹੋਇਆ ਕਿ ਅਸੀਂ ਜਿਹੜੇ ਪਿਆਸੇ ਹਾਂ ਇਸ ਪੰਜਾਬੀ ਕਲਚਰ ਦੇ ਮੈਂ ਕਹਾਂਗੇ ਕਿ ਭੁੱਖੇ ਹਾਂ ਉਹ ਇਸ ਕੂਏ 'ਤੇ ਪਹੁੰਚ ਗਏ ਬਹੁਤ ਵਧੀਆ ਗੱਲ ਕੀਤੀ ਹੈ ਜੀ ਤਾਰੜ ਸਾਹਿਬ ਨੇ ਅਤੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਨੇ ਕਿ ਸਾਡੇ ਵਲੌਗਸ ਕਿਉਂਕਿ ਮੇਰੀ ਇਹਨਾਂ ਨਾਲ ਪਹਿਲੇ ਕੋਈ ਕਦੀ ਮੀਟਿੰਗ ਨਹੀਂ ਹੋਈ ਨਾ ਮੈਂ ਇਹਨਾਂ ਨੂੰ ਪਹਿਲੇ ਜਾਣਦਾ ਹਾਂ ਅਤੇ ਮੈਂ ਜਦੋਂ ਅੱਜ ਇਹਨਾਂ ਨੇ ਮੈਨੂੰ ਦੱਸਿਆ ਮੈਨੂੰ ਬਾਬਾ ਜੀ ਬੁਲਾਇਆ ਤਾਂ ਮੈਂ ਹੈਰਾਨ ਰਹਿ ਗਿਆ ਕਿ ਮੈਨੂੰ ਬਾਬਾ ਜੀ ਕਿੱਦਾਂ ਕਹਿ ਰਹੇ ਨੇ ਅਤੇ ਸੋ ਮੈਨੂੰ ਪਤਾ ਲੱਗਾ ਕਿ ਵੀ ਪਹਿਲੇ ਉਹ ਕਹਿ ਰਹੇ ਨੇ ਤੁਹਾਡੇ ਵਲੌਗਸ ਅਸੀਂ ਬਹੁਤ ਜ਼ਿਆਦਾ ਸਾਰੇ ਦੇਖਦੇ ਹਾਂ ਔਰ ਉਹ ਜਗ੍ਹਾ ਜਿਹੜੀਆਂ ਨੇ ਜਿਹੜੀਆਂ ਮੈਂ ਆਪਣੇ ਤੌਰ 'ਤੇ ਸੇਵ ਹਿਸਟੋਰੀਕਲ ਪਲੇਸਿਸ ਜਾਂ
सेव गुरुद्वाराज एंड टैंपल्स ऑफ पाकिस्तान तो इलावा कह लो तुम कि रेडियो साढ़े वाला फोरम है, रेडियो वॉइस ऑफ पंजाब है, हूँ प्रॉपरली आप जो वर्क कर रहे हैं रिस्टोरेशन का वो कर रहे हैं रणजीत निगारा के नाल। तो मैं कह कि बहुत ज़्यादा सारिया चीज़ा कई बार दिख दया नहीं बट वो हो रही होंदिया ने, तो वो मोटिवेशन जी अज थोड़े सामने है क्योंकि तुम्हें पता है कि रणजीत निगारा वास्ते जिनी भी वीडियोज़ करना वा मैं जो मेरा स्टाइल है अनकटिड अनएडिट सारिया रूबरू होंदिया ने तुहाडे, आपां कदी भी कोई रीटेक नहीं लिया, किसी को मिसटेक भी हो जाती है तो संगत भी बख्शनहार है, रब भी बख्शनहार है, तो साढ़े को होइया भुलां चुकां जिहड़ियां ने उहदी आप जी तो सारिया तो माफ़ी है, बट दुबार अरदास करना कि ये काम जिहड़ा है वो तोड़ चढ़े और अगे वधे। और थैंक्स टू रणजीत निगारा कि उन्हें पाकिस्तान के वो गुरुधाम वो जगह जिहड़ियां ने चुनिया ने कि जिन्हों आप पिछले वन टिकट तो हाईलाइट कर रहे सां। मैं हाँ तुहाडा अपना होस्ट शाहिद शबीर बाबा जी और तुसी देख रहे हो रणजीत निगारा। रणजीत निगारा नॉन प्रॉफिट ऑर्गनाइजेशन जी है उन्हें जिम्मा चुकया है उन्हां गुरुधामां दा उन्हां गुरु घरां दा कि जिहदे मुतलक तुसी दुआवां अरदासां बिनतियां। मैं वर्ल्ड ट्रिप ते सी ते मैं सारा देख के आया सी ते मेरी अखां च वी हंझू आ जांदे सन ते मैं रब अगे दुआ कीती अरदास कीती कि ਇਹ ਉਹ ਕੌਮ ਹੈ ਨਿਮਾਣੀ ਜੀ ਕੌਮ ਹੈ ਕਿ ਕਹਿ ਲਵੋ ਤੁਸੀਂ ਰਾਜ ਕਿੱਥੇ ਸੀ ਅਤੇ ਪਾੜੇ ਤੋਂ ਬਾਅਦ ਕਿਤੇ ਹੋਰ ਚਲੀ ਗਈ ਗਦਰ ਪੈਣ ਤੋਂ ਬਾਅਦ ਔਰ ਉਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਫੈਲ ਗਈ ਆਪਣੀ ਆਈਡੈਂਟੀਫਿਕੇਸ਼ਨ ਬਚਾਉਣ ਨੂੰ ਆਪਣੀ ਸਿੱਖੀ ਨੂੰ ਬਚਾਉਣ ਲਈ ਆਪਣੇ ਪੰਜਾਬੀ ਕਲਚਰ ਐਂਡ ਹੈਰੀਟੇਜ ਨੂੰ ਬਚਾਉਣ ਵਾਸਤੇ ਸੱਭਿਆਚਾਰ ਨੂੰ ਬਚਾਉਣ ਵਾਸਤੇ ਟਾਈਮ ਬਹੁਤ ਲੱਗਾ ਬਟ ਬਹੁਤ ਹੀ ਸਟਰੋਂਗ ਤਰੀਕੇ ਨਾਲ ਸਾਹਮਣੇ ਆਏ ਔਰ ਪੂਰੀ ਦੁਨੀਆ ਦੇ ਵਿੱਚ ਆਪਣੀ ਆਈਡੈਂਟੀਫਿਕੇਸ਼ਨ ਨੂੰ ਮਨਾਉਣ ਦੇ ਵਿੱਚ ਕਾਮਯਾਬ ਹੋਏ। ਹੁਣ ਜਿਹੜੀ ਇਹ ਰੀਸਟੋਰੇਸ਼ਨ ਦਾ ਕੰਮ ਹੋ ਰਿਹਾ ਅਤੇ ਸਾਰੇ ਗੱਲਾਂ ਜ਼ਰੂਰ ਕਰਦੇ ਨੇ, ਸਾਰੇ ਸਾਨੂੰ ਮਸ਼ਵਰੇ ਜ਼ਰੂਰ ਦਿੰਦੇ ਨੇ, ਸਾਰੇ ਸਾਡੇ ਕਮੈਂਟਸ ਜ਼ਰੂਰ ਕਰਦੇ ਨੇ, ਬਟ ਅੱਗੇ ਆ ਕੇ ਸੇਵਾ ਨਿਭਾਉਣਾ ਕਿਸੇ ਕਿਸੇ ਦਾ ਕੰਮ ਹੈ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਜਿਹੜੇ ਕਹਿ ਲਓ ਕਿ ਬੈਕ ਦੇ ਉੱਤੇ ਚੀਫ ਐਕਸਪਰਟ ਨੇ ਉਹ ਹਨ ਅਮਰੀਕ ਪਲਹਾ ਜੀ ਜਿਹੜੇ ਕਿ ਕਿਸੇ ਵੀ ਤਾਰਫ ਦੇ ਮਹਤਾਜ ਨਹੀਂ ਹੈਗੇ, ਔਰ ਸਤਪ੍ਰੀਤ ਜੀ ਉਹਨਾਂ ਦੇ ਬਾਰੇ ਤਾਂ ਆਪਾਂ ਡਿਸਕਸ ਕਰਦੇ ਰਹਿੰਦੇ ਹਾਂ ਔਰ ਆਪਣੇ ਵਲੋਗਸ ਦੇ ਵਿੱਚ ਤੁਸੀਂ ਉਹਨਾਂ ਦੀ ਰੋਜ਼ ਕੋਈ ਨਾ ਕੋਈ ਅਪਡੇਟ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ ਅਤੇ ਮੈਨੂੰ ਬਹੁਤ ਵਧੀਆ ਲੱਗਾ ਜੀ। ਫਿਰ ਇੱਕ ਵਾਰੀ ਕਹਾਂਗਾ ਤੁਹਾਨੂੰ ਸਭ ਨੂੰ ਕੋਂਗਰੈਚੁਲੇਸ਼ਨਸ ਜੀ ਕਿ ਤੁਸੀਂ ਇੰਨਾ ਵਧੀਆ ਕੰਮ ਔਰ ਇੰਨੀ ਜਿਹਨੂੰ ਕਹਿੰਦੇ ਨੇ ਮਾਨਤਾ ਦੇ ਨਾਲ, ਅਤੇ ਘੱਟ ਲੋਕ ਹੁੰਦੇ ਨੇ ਜਿਨ੍ਹਾਂ ਦੇ ਅੰਦਰ ਮਾਨਤਾ ਹੁੰਦੀ ਹੈ ਅਤੇ ਕਿਸੇ ਨੂੰ ਮੰਨ ਕੇ ਚੱਲਣਾ ਹਿਊਮੈਨਿਟੀ ਨੂੰ ਇੰਟਰਫੇਥ ਹਾਰਮਨੀ ਨੂੰ ਤਾਂ ਬਹੁਤ ਵਧੀਆ ਲੱਗਾ। ਫਿਰ ਹਾਜ਼ਰ ਹੋਵਾਂਗੇ ਅਗਲੀ ਰਿਪੋਰਟ ਦੇ ਨਾਲ ਅਤੇ ਤੁਸੀਂ ਵੇਟ ਕਰਨਾ ਹੈ ਔਰ ਓਨੀ ਦੇਰ ਤੱਕ ਇਹਨਾਂ ਵੀਡੀਓਜ਼ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਹੈ, ਸਾਡਾ ਕੰਮ ਹੈ ਰੀਅਲ ਫੈਕਟਸ ਨੂੰ ਸਾਹਮਣੇ ਲੈ ਕੇ ਆਉਣਾ, ਤੁਹਾਡਾ ਕੰਮ ਹੈ ਸ਼ੇਅਰ ਕਰਨਾ। ਰੱਬ ਰੱਖਾ।